ਹਰਿਆਣਾ ਸਿਵਲ ਸਰਵਿਸਿਜ਼ ਜੁਡੀਸ਼ੀਅਲ ਬ੍ਰਾਂਚ ਦੀ ਪ੍ਰੀਖਿਆ ਦਾ ਅੱਜ ਨਤੀਜਾ ਐਲਾਨਿਆ ਗਿਆ, ਜਿਸ ਵਿੱਚ ਰੋਪੜ ਦੀ ਸ਼ਵੇਤਾ ਸ਼ਰਮਾ ਨੇ ਪਹਿਲਾ ਸਥਾਨ ਹਾਸਲ ਕੀਤਾ। ਪਹਿਲੀ ਵਾਰ ਪ੍ਰੀਖਿਆ ਦੇ ਰਹੀ ਸ਼ਵੇਤਾ ਸ਼ਰਮਾ ਨੇ 1050 ਵਿੱਚੋਂ 619 ਅੰਕ ਪ੍ਰਾਪਤ ਕੀਤੇ। ਸ਼ਵੇਤਾ ਨੇ ਆਪਣੀ ਸਿੱਖਿਆ ਸ਼ਿਵਾਲਿਕ ਪਬਲਿਕ ਸਕੂਲ ਰੋਪੜ ਤੋਂ ਸ਼ੁਰੂ ਕੀਤੀ ਅਤੇ 10ਵੀਂ ਜਮਾਤ ਤੋਂ ਚੰਡੀਗੜ੍ਹ ਦੇ ਸੈਕਟਰ 21 ਦੇ ਦੇਵ ਸਮਾਜ ਸਕੂਲ ਤੋਂ ਕੀਤੀ। ਸ਼ਵੇਤਾ ਨੇ 5 ਸਾਲ ਦੀ LLB ਦੀ ਡਿਗਰੀ ਪੰਜਾਬ ਯੂਨੀਵਰਸਿਟੀ ਤੋਂ ਅਤੇ LLM ਦੀ ਡਿਗਰੀ ਆਰਮੀ ਇੰਸਟੀਚਿਊਟ ਆਫ ਲਾ ਮੋਹਾਲੀ ਤੋਂ ਪੂਰੀ ਕੀਤੀ। ਇਸ ਮੌਕੇ ਸ਼ਵੇਤਾ ਦੇ ਪਰਿਵਾਰ ਨੇ ਖੁਸ਼ੀ ਜ਼ਾਹਰ ਕੀਤੀ। ਇਹਨੂੰ ਵੈਸੇ ਪਰਮਾਤਮਾ ਦੀ ਵੀ ਮਿਹਰਮਾਨਾ ਵੀ ਜਿਹੜੀ ਕੁਛ ਉੱਧਰੋਂ ਵੀ ਮਤਲਬ ਹੁੰਦਾ ਸਾਰਾ, ਬਾਕੀ ਹਰ ਪੇਰੈਂਟਸ ਆਪਣੇ ਬੱਚੇ ਵਾਸਤੇ ਚੰਗਾ ਹੀ ਸੋਚਦਾ, ਹਰ ਪੇਰੈਂਟਸ ਜਿਹੜੇ ਉਹ ਮਤਲਬ ਆਪਣੀ ਐਫਰਟ ਪੂਰੀ ਲਾਉਂਦੇ ਹੀ, ਬਾਕੀ ਬੱਚੇ ਦੀ ਆਪਣੀ ਕਿਸਮਤ ਹੁੰਦੀ। ਬਹੁਤ ਖੁਸ਼ੀ ਹੈ ਕਿ ਬੇਟੀ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ ਅਤੇ ਉਹਦੀ ਮਤਲਬ ਕਿ ਜਿੰਨੇ ਵੀ ਅਸੀਂ ਉਹਦੇ 'ਤੇ ਆਪਣੇ ਮਤਲਬ ਕਿ ਐਕਸਪੈਕਟੇਸ਼ਨ ਸੀ ਉਹ ਸਾਡੇ ਉਹਦੇ 'ਤੇ ਖਰੀ ਉਤਰੀ ਹੈ ਅਤੇ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਬੇਟੀਆਂ ਨੂੰ ਵੀ ਤੁਸੀਂ ਜਿੰਨਾ ਕੁ ਪੜ੍ਹਾਓ ਤਾਂ ਕਿ ਉਹ ਵੀ ਤਰੱਕੀ ਕਰ ਸਕਣ। ਬਹੁਤ ਹੈਪੀਨੈਸ ਹੈ, ਮਤਲਬ ਸਾਰੀ ਫੈਮਿਲੀ ਬਹੁਤ ਖੁਸ਼ ਹੈ। ਫਸਟ ਅਟੈਂਪਟ ਸੀਗਾ ਅਤੇ ਮਤਲਬ ਕਾਫੀ ਅੱਛਾ ਰੈਂਕ ਆ ਗਿਆ ਅਤੇ ਇਸ ਕਰਕੇ ਮਤਲਬ ਸਾਰੇ ਬਹੁਤ ਖੁਸ਼ ਹੈ। ਕਿੰਨੀ ਕੁ ਮਿਹਨਤ ਕੀਤੀ ਹੈਗੀ, ਕਿਸ ਤਰ੍ਹਾਂ ਦੀ ਐਫਰਟ ਕੀਤਾ ਹੈ? ਬਹੁਤ ਬਹੁਤ ਮਿਹਨਤ ਕਰਨੀ ਪੈਂਦੀ ਹੈ ਕਿਉਂਕਿ ਮਤਲਬ ਕਾਫੀ ਕੰਪੀਟੀਸ਼ਨ ਹੁੰਦਾ ਐਗਜ਼ਾਮ 'ਚ ਅਤੇ ਮਤਲਬ ਜਦੋਂ ਮੇਰੀ ਮਾਸਟਰਸ ਕੰਪਲੀਟ ਹੋਈ ਸੀ ਫਿਰ ਉਸੇ ਹਿਸਾਬ ਨਾਲ ਜਦੋਂ ਪੇਪਰ ਦੀ ਡੇਟਸ ਆਈਆਂ ਅਤੇ ਪੂਰਾ ਦਿਨ ਵੀ ਕਈ ਵਾਰੀ ਪੜ੍ਹਾਈ ਕਰਨੀ ਪੈਂਦੀ ਸੀ ਅਤੇ ਮਤਲਬ ਉੱਦਾਂ ਹੀ। ਕੀ ਸੋਚਿਆ ਹੁਣ ਅੱਗੇ? ਅੱਗੇ ਬਸ ਹੁਣ ਟ੍ਰੇਨਿੰਗ ਵਗੈਰਾ ਜਦੋਂ ਵੀ ਆਏਗੀ ਜੁਆਇਨਿੰਗ ਵਗੈਰਾ। ਤੁਹਾਡੀ ਜਿਹੜੀ ਸਕਸੈਸ ਮਿਲੀ ਹੈ ਤੁਸੀਂ ਕਿਹਦਾ ਸਿਹਰਾ ਕਿਹਨੂੰ ਦਿੰਦੇ ਹੋ? ਮੇਰੀ ਫੈਮਿਲੀ ਦਾ ਬਹੁਤ ਵੱਡਾ ਹੱਥ ਹੈ ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ ਤਾਂ ਕਰਕੇ ਫਿਰ ਉਹਨਾਂ ਬਾਕੀ। ਸਟੱਡੀ ਦੌਰਾਨ ਤੁਸੀਂ ਮੋਬਾਈਲ ਟੀਵੀ ਕਿੰਨਾ ਕੁ ਦੇਖਦੇ ਸੀਗੇ? ਪੂਰਾ ਮੋਬਾਈਲ ਟੀਵੀ ਦੇਖਦੀ ਸੀ ਮੈਂ, ਮਤਲਬ ਕੋਈ ਬੰਦ ਨਹੀਂ ਸੀ ਕੀਤਾ, ਮਤਲਬ ਜਦੋਂ ਬ੍ਰੇਕ ਲੈਣੀ ਹੁੰਦੀ ਸੀ ਤਾਂ ਦੇਖਦੇ ਸੀ ਅਤੇ ਜਦੋਂ ਮਤਲਬ ਜ਼ਿਆਦਾ ਪੇਪਰ ਨੇੜੇ ਹੁੰਦਾ ਸੀ ਫਿਰ ਥੋੜ੍ਹਾ ਪੜ੍ਹਾਈ 'ਚ ਜ਼ਿਆਦਾ ਧਿਆਨ ਹੁੰਦਾ ਸੀ। ਅਦਰਵਾਈਜ਼ 10th ਤੱਕ ਸ਼ਿਵਾਲਿਕ ਤੋਂ, ਸ਼ਿਵਾਲਿਕ ਪਬਲਿਕ ਸਕੂਲ ਰੋਪੜ, ਫਿਰ 11th 12th ਮੈਂ ਚੰਡੀਗੜ੍ਹ ਤੋਂ ਕੀਤੀ ਹੈ ਸੈਕਟਰ 21 ਸੀ IAS ਦੇਵ ਸਮਾਜ ਸਕੂਲ। ਕੋਚਿੰਗ ਵਗੈਰਾ ਲਈ ਕਿਤੇ? ਹਾਂਜੀ, ਉਸ ਤੋਂ ਬਾਅਦ ਕਿੱਥੇ ਲਾਅ ਵਗੈਰਾ? ਲਾਅ ਮੇਰੀ ਪੰਜਾਬ ਯੂਨੀਵਰਸਿਟੀ 5 ਈਅਰ ਲਾਅ ਡਿਪਾਰਟਮੈਂਟ, ਫਿਰ ਮੈਂ ਮਾਸਟਰਜ਼ ਆਰਮੀ ਇੰਸਟੀਚਿਊਟ ਆਫ ਲਾਅ ਤੋਂ ਕੀਤੀ ਮੋਹਾਲੀ। ਬਿਊਰੋ ਰਿਪੋਰਟ, ਬਾਬੂ ਸ਼ਾਹੀ ਟਾਈਮਜ਼।